अस्सलामुअलैकुम रहमतुल्लाहि व बरकातहू। की हाल चाल है जी तमाम दोस्तों का। जी दोस्तों, पहले कन्फर्म करो कि ये पाकिस्तानी ट्रैक्टर है। और भाई जी गौर करो, ये पाकिस्तान में मन तो नहीं लग रही हैगा। गौर नाल देखो, ये बस एवं भाई जवार ने किड़ा ना मेरा ख्याल है जांदी कीती हवा विच। नहीं भाई आसफ, ਜਾਂਦੀ ਕੀਤੀ ਹਵਾ ਵਿੱਚ ਨਹੀਂ ਕੀਤੀ ਏ। ਉਹਨਾਂ ਕੋਲ 8 ਮਹੀਨੇ ਤੋਂ ਟਰੈਕਟਰ ਨਹੀਂ ਆ ਰਿਹਾ। ਕਿਸ ਵਜ੍ਹਾ ਤੋਂ ਨਹੀਂ ਆ ਰਿਹਾ ਕਿ ਕੰਪਨੀ ਚੇਂਜਿੰਗ ਕਰ ਰਹੀ ਸੀ। ਇਹ ਪਿਕਚਰਾਂ ਮੇਰੇ ਕੋਲ ਹੈ ਨੇ, ਬਾਈ ਤੇ ਬਾਹਰ ਨੇ ਪਹਿਲੇ ਭੇਜੀਆਂ ਸੀ ਤੇ ਟਰੈਕਟਰ 'ਚ ਕਾਫੀ ਚੇਂਜਿੰਗ ਆਈ ਹੈ। ਇਹ 45 60 ਤੇ 58 80 ਹੈ। ਇਹ 16 ਤਰੀਕ ਨੂੰ ਆ ਰਹੇ ਨੇ। ਦਰਿਆ ਖਾਨ ਬੱਕਰ ਨਾ ਉਹਦੇ ਕੋਲ ਆ ਰਹੇ ਨੇ ਟਰੈਕਟਰ। जी जी नहीं भाई, गल बहुत अच्छी है और बहुत ही खुशी की खबर है। और इस तरीके ही इंशाल्लाह होवे, अल्लाह करे। और इस तरीके रिया तो इंशाल्लाह बहुत जल्द कढ़ाना तब्दीली बड़ी बड़ी वड्डी आवेगी। ते साडी वड्डी कंपनी नूं भी ना आने पट्टे रह जाणगे। लेकिन ये पिक्चरां पाकिस्तान ਦੀਆਂ नहीं है। जी भाई आसफ, चेंजिंग आंदी है ਤੇ ਆ ਵੇਖੋ ਨਾ, ਇੰਡੀਆ ਦਾ ਕੋਈ ਵੀ ਟਰੈਕਟਰ ਦੀ ਤਸਵੀਰ ਲੈ ਲਓ, ਕੋਈ ਵੀ ਇੰਡੀਆ ਟਰੈਕਟਰ ਦੀ ਤਸਵੀਰ ਲੈ ਲਓ। ਇਹ ਯੂਰੋਫੋਰਡ ਸਪੈਸ਼ਲ ਕਿਸੇ ਟਰੈਕਟਰ 'ਤੇ ਨਹੀਂ ਲਿਖਿਆ ਹੋਇਆ। ਯੂਰੋਫੋਰਡ ਸਪੈਸ਼ਲ 58 80 ਤੇ 45 60 ਤੇ ਵੀ ਇਹੀ ਲਿਖਿਆ ਹੋਇਆ ਹੈ। ਤੇ ਇਹ ਉੱਤੇ ਮੋਹਰ ਲੱਗੀ ਹੋਈ ਹੈ ਯੂਰੋਫੋਰਡ ਦੀ, ਤੇ ਯੂਰੋਫੋਰਡ ਹੀ ਹੈ ਮੇਰੇ ਕੋਲ। ਹਾਂ, ਇਹ ਕਹਿ ਲਓ ਕਿ ਸ਼ੇਬ ਇੰਡੀਆ ਟਰੈਕਟਰ ਰੰਗੀ ਬਣਾਈ ਹੈ ਬਿਲਕੁਲ, ਇਹ ਕਹਿ ਸਕਦੇ ਹੋ। ਔਰ ਬਾਈ ਜ਼ਬਾ ਮੈਂ ਟਰੈਕਟਰ ਲੈਣ ਜਾਣਾ ਸੀ 45 60 ਤੇ ਫਿਰ ਮੈਨੂੰ ਬਾਈ ਅਫਜ਼ਲ ਨੇ ਵੀ ਰੋਕਿਆ ਵੀ 21 ਮਾਡਲ ਆ ਰਿਹਾ, ਰੁਕ ਜਾ ਜੇ। ਤੇ ਅੱਗੋਂ ਜਿਹੜਾ ਦੋਸਤ ਸੀ ਬੱਕਰ ਦਾ, ਉਹਨੇ ਰੋਕਿਆ, ਉਹਨੇ ਕਿ 21 ਮਾਡਲ ਆ ਰਿਹਾ, ਇਹ ਸਬਰ ਕਰ ਜਾ, ਉਹਨੂੰ ਦੇਖ ਲੈ ਫਿਰ ਲਿਆਈ। ਬਾਕੀ ਜਨਾਬ ਇਹਦੇ ਵਿੱਚ ਜਿੰਨੀ ਚੇਂਜਿੰਗ ਹੈ ਨਾ, ਇਹ ਟਰੈਕਟਰ ਆਪਾਂ ਨੂੰ ਜਨਾਬ 14-15 ਲੱਖ ਵਿੱਚ ਕੋਈ ਨਹੀਂ ਲੱਭਣਾ। ਇਹ ਟਰੈਕਟਰ ਦੀ ਕੀਮਤ ਕਮ ਸੇ ਕਮ ਜਿਹੜੀ ਹੈ ਨਾ 18 ਤੋਂ 20 ਲੱਖ ਤੱਕ ਹੋਵੇਗੀ। 20 ਲੱਖ ਤੱਕ ਇਹਦੀ ਕੀਮਤ ਹੋ ਸਕਦੀ ਹੈ ਜੇ ਅਗਰ ਪਾਕਿਸਤਾਨ ਵਿੱਚ ਆਇਆ ਤਾਂ ਹੈ ਤਾਂ। ਇਹ ਹੁਣ ਬਾਈ ਆਸਫ ਅਸੀਂ ਨਹੀਂ ਕਹਿ ਸਕਦੇ ਕੀ ਬਣਦਾ ਕੀ ਨਹੀਂ। ਬਹਰਲ ਇਹ ਸੰਭਲ ਹੈਦਰਾਬਾਦ ਹੋਇਆ ਹੈ। ਜਿਵੇਂ ਇੰਜਨ ਤੁਰਕੀ ਤੋਂ ਆਇਆ ਨਾ ਪੈਕ ਹੋ ਕੇ, ਗੇਅਰ ਬਕਸਾ ਵੀ ਐਵੇਂ ਬਾਹਰੋਂ ਪੈਕ ਹੋ ਕੇ ਜੁੜਿਆ ਹੈਦਰਾਬਾਦ ਹੈ। ਤੇ ਹੁਣ ਰੇਟ ਦਾ ਕਨਫਰਮ ਨਹੀਂ ਕਹਿ ਸਕਦੇ। ਰੇਟ ਭਾਈ ਹੁੰਦਾ ਵਾਕਈ ਹਾਈ ਹੋਏਗਾ। ਮੈਨੂੰ ਇਹੀ ਲੱਗਦਾ ਕਿ ਮਹਿੰਗਾ ਹੋਏਗਾ ਟਰੈਕਟਰ ਬੜਾ। ਮੈਂ ਤੁਹਾਡੀ ਗੱਲ ਨਾਲ ਮੁਤਮਿਨ ਹਾਂ ਇਸ ਨਾਲ। ਤੇ ਮੈਨੂੰ ਤਾਂ ਨਹੀਂ ਲੱਗਦਾ ਨਾ ਵੀ ਬਾਕੀ ਕੰਪਨੀਆਂ ਤਰ੍ਹਾਂ ਕਿਧਰੇ ਆਪਾਂ ਇਹ ਵੀ ਬਜਾ ਬੈਠੇ ਆ IMT ਤਰ੍ਹਾਂ। ਜਿਵੇਂ IMT ਪਹਿਲੇ ਪਾਕਿਸਤਾਨ ਵਿੱਚ ਆਈ ਨਾ ਤੇ ਇਹਨਾਂ ਫਰਿਆਲ ਤਾਲਪੁਰ ਨੇ ਉਹਦੇ ਨਾਲ ਟੱਚਾ ਕੀਤਾ ਸੀਗਾ ਤੇ ਉਹ ਗਏ ਇੰਡੀਆ ਵਿੱਚ। ਮੈਨੂੰ ਲੱਗਦਾ ਵੀ ਤੁਹਾਡਾ ਇਹ ਆਪਣਾ 58 ਸੀ ਤੇ 45 60 ਵੀ ਆਪਣਾ ਕੀ ਹੋਣੀ ਇੰਡੀਆ ਵਿੱਚ। ਗੱਲ ਤੁਹਾਡੀ ਸੱਚੀ ਹੈ। ਲੱਗਦਾ ਐਵੇਂ ਹੀ ਹੈ ਕਿ ਆਪਾਂ ਜਿਹੜੀ ਕੰਪਨੀਆਂ ਨੇ ਉਹਦੇ ਹੱਥ ਧੋ ਕੇ ਮਗਰ ਲੱਗ ਜਾਣੇ ਹੁੰਦੀ, ਇਹ ਖਰਾਬ ਹੈ, ਇਹ ਖਰਾਬ ਹੈ, ਚੀਜ਼ ਖਰਾਬ ਹੈ, ਇਹ ਵੀ ਖਰਾਬ ਹੈ। ਉਹਦੀ ਖਾਮੀਆਂ ਪਰ ਵੇਖਦੇ ਰਹਿੰਦੇ ਹਾਂ, ਖੂਬੀਆਂ ਨਹੀਂ ਵੇਖਦੇ। ਤੇ ਬਹਰਹਾਲ ਭੱਜਣ ਵਾਲੇ ਨਹੀਂ ਹੈਗੇ ਉਹ। ਬਹੁਤ ਵੱਡਾ ਪਲਾਂਟ ਹੈ, ਮਿਲਰ ਜਿਹੜੀ ਫੈਕਟਰੀ ਹੈ ਉਹ ਹੈਦਰਾਬਾਦ। ਤੇ ਏਡੀ ਛੇਤੀ ਨਹੀਂ ਜਾਂਦੇ। ਪਾਕਿਸਤਾਨ 'ਚ ਇਨਸ਼ਾਅੱਲਾ ਆਏਗਾ ਜੀ। ਤੇ ਉਹ ਬੋਰਡ ਇੰਗਲਿਸ਼ 'ਚ ਲਿਖਿਆ ਹੋਇਆ। ਕਿਉਂਕਿ ਮੇਰੇ ਪਿਕਚਰ ਹੈ ਨਾ, ਮੈਂ ਵੱਡਾ ਕਰਕੇ ਵੇਖਿਆ। ਇਹ ਦੂਸਰੀ ਸਾਈਡ ਦੀ ਲੁੱਕ ਹੈ ਟਰੈਕਟਰ ਦੀ। ਇਹਨੂੰ ਇੰਟਰਕੂਲਰ ਦਿੱਤਾ ਹੋਇਆ ਤੇ ਜਿਹੜਾ ਇੰਜਨ ਦਾ ਹੈ ਨਾ ਬਲਾਕ ਮੈਨੂੰ ਸ਼ੱਕ ਪੈ ਰਿਹਾ ਉਹ ਫੀਏਟ ਵਾਲਾ ਹੈ। ਤੇ ਥੱਲੋਂ ਚੈਂਬਰ ਦਾ ਨਹੀਂ ਮੈਂ ਕਹਿ ਸਕਦਾ ਕਿਹੜਾ ਕਿਹੜਾ ਨਹੀਂ। ਕਿਉਂਕਿ ਗੇਜ ਵੀ ਇਹਨੂੰ ਲੱਗੀ ਹੋਈ ਹੈ ਟੋਮਸਨ ਵਾਲੀ, ਚੂੜੀਆਂ ਵਾਲੀ ਗੇਜ ਲੱਗੀ ਟੋਮਸਨ ਤਰ੍ਹਾਂ। ਤੇ ਕੁਛ ਇਹਨਾਂ ਪਿਕਚਰ ਸਮਝ ਨਹੀਂ ਆ ਸਕਦੀ ਵੀ ਇੰਜਨ ਕਿਹੜਾ ਹੈ। अस्सलामुअलैकुम जी। भाई जी मैं ਤੁਹਾਨੂੰ ਸੁਬਾਹ ਪਤਾ ਲੈ ਤੇ ਸਾਂ ਇਹ ਇੰਡੀਅਨ ਟਰੈਕਟਰ ਹੈ। ਰਿਵਰਸ PTO ਤੇ ਇਹਦੇ ਵਿੱਚ ਗੇਅਰ ਵੀ ਲਿਖੇ ਹੋਏ ਨੇ। ਇਹ 12 ਇਹਦੇ ਫਾਰਵਰਡ ਹੈਨ ਤੇ 3 ਇਹਦੇ ਰਿਵਰਸ ਨੇ। ਤੇ ਮਤਲਬ ਇਹਦਾ ਇਹ ਹੀ ਬਣਦਾ ਜੇ ਕਿ ਇਹ ਇੰਡੀਅਨ ਟਰੈਕਟਰ ਹੈ, ਇਹ ਪਾਕਿਸਤਾਨ ਵਿੱਚ ਨਹੀਂ।
ਤੇ ਅਗਰ ਪਾਕਿਸਤਾਨ ਵਿੱਚ ਹੋਇਆ ਨਾ ਤੇ ਇਹ ਕਮ ਤੋਂ ਕਮ 22-20 ਲੱਖ ਦਾ ਟਰੈਕਟਰ ਜੇ 18 ਤੋਂ 20 ਲੱਖ ਦਾ ਪੱਕਾ ਨੇ ਇਹ ਇੰਡੀਅਨ ਟਰੈਕਟਰ ਹੈ। ਬਾਕੀ ਹੈਗੇ ਨੇ ਆਪਣੇ 2-3 ਬੰਦੇ ਹੈਗੇ ਨੇ ਆਪਾਂ ਉਹਨਾਂ ਨੂੰ ਉਦਾਂ ਹੀ ਰਾਬਤਾ ਕਰਕੇ ਤੇ ਜਨਾਬ ਮੇਰੀ ਸੁਬਾਹ ਤੱਕ ਸਾਰੀ ਇਹਦੇ ਬਾਰੇ ਡਿਟੇਲ ਤੁਹਾਨੂੰ ਲੈ ਕੇ ਦੇ ਸਾਂ। हाँ जी अस्सलाम वालेकुम। नईम भाई क्या हाल है? ठीक हो? खैरियत है? दिल नहीं मनता कि ना इतनी चेंजिंग कर छड्डी। चलो कर ही देन तो बेहतर है, लेकिन दिल नहीं मनता। तो दूसरी गल है जवार तो यह गल कर रहा भी इंजन तो वही है, इंजन किवें चेंज कर लैणगे? इंजन वही है टोमसन दा। ते तस्वीरां तो इवें ही लग रहा है साइड शिफ्ट गेयर ये वो। चलो वेखने मॉडल आ जाता तो पता लग जाता। 16 तरीक भी आ गई है, अल्लाह करे चंगा करन है। तो पिछला हिस्सा तुसी कह रहे हो पिछला हिस्सा नहीं बदलते, पिछला हिस्सा तो बहुत मजबूत है ਇਹਦਾ। भाईजान ये फेक पिक्चर है, मैनू नज़र आ रहा है बिल्कुल ये इंडिया का ट्रैक्टर ही है। न्यू हॉलैंड 36 है या कोई इस तरह का मॉडल है। अब तुम वेख नहीं रहे वादे उत्ते खुद उन्होंने एडिटिंग करके लिखा यूरोफोर्ड 4560। अगे PM का लोगो भी उन्होंने खुद ही मेरे ख्याल लगाया है। सही है, मैं नहीं मनता कि ये ट्रैक्टर या इस तरह का डिज़ाइन कोई पाकिस्तान आएगा या आया है। बाकी कर लेने रिसर्च इनके बारे। जी सलीम भाई, मडगार्डां दे पैप लाने एडा वड्डा काम कोई नहीं है। बाकी ये ट्रैक्टर इंडिया का ही है, ਉਹਦੇ ਉੱਤੇ एडिटिंग हुई है। उस्मान भाई ने बिल्कुल पूरी निशानदेही की थी। ये चेंजिंग करनगे, लेकिन वेखो हुण सामने आए तो पता लगे भी किन्नी चेंजिंग करते रहे। आ जाएगा पता लग जाएगा अभी फिर। जी सलीम भाई, मडगार्डां दे पैप लाने एडा वड्डा काम कोई नहीं है। बाकी ये ट्रैक्टर इंडिया का ही है, ਉਹਦੇ ਉੱਤੇ एडिटिंग हुई है। उस्मान भाई ने बिल्कुल पूरी निशानदेही की थी। ये चेंजिंग करनगे, लेकिन वेखो हुण सामने आए तो पता लगे भी किन्नी चेंजिंग करते रहे। आ जाएगा पता लग जाएगा अभी फिर। अस्सलाम वालेकुम ग्रुप ਦੇ ਸਾਰੇ ਮੈਂਬਰਾਂ ਜੀ, ਵੀਰੋ ਕੀ ਹਾਲ ਹੈ? ਠੀਕ ਹੋ ਸਰ? ਬਾਈ ਜ਼ਵਾਰ ਦੇ ਨਾ ਇੱਕ ਮੈਂ ਉਹ ਕਮੈਂਟਸ ਬਾਕਸ ਦੇ ਵਿੱਚੋਂ ਨਾ ਇੱਕ ਸਕਰੀਨ ਸ਼ਾਟ ਭੇਜਿਆ। ਉਹਦੇ ਵਿੱਚ ਨਾ ਇੱਕ ਇੰਡੀਅਨ ਸਿੱਖ ਵੀ ਜ਼ਿਆਦਾ ਪਿਆ ਵੀ ਇਹ ਫੇਕ ਫੋਟੋ ਹੈ। ਜਿਹੜਾ ਉਹ ਅੱਗੇ ਤੁਸੀਂ ਜਨਾਬ 4560 ਦੀ ਗੱਲ ਕਰ ਰਿਹਾ ਨਾ, ਖਿਚੀ ਸਾਹਿਬ ਬਜਾ ਫਰਮਾ ਰਹੇ ਹਨ ਜੀ, ਅਤੇ ਸੀਨੀਅਰ ਹਨ ਜੀ, ਉਹਨਾਂ ਦਾ ਤਜਰਬਾ ਹੈ। ਉਹ ਵਾਕਈ ਫੇਕ ਟਰੈਕਟਰ ਦੇ ਉੱਤੇ ਐਡੀਟਿੰਗ ਕੀਤੀ ਗਈ ਹੈ ਜਨਾਬ। ਉਹ ਨਹੀਂ ਨਹੀਂ ਜੀ, ਇਹ ਤਾਂ ਉਹੀ ਲਿਖ ਦਿੰਦੇ ਲੋਕ। ਆ ਥਲੜਾ ਪਿਕਚਰ ਵਾਲਾ 3630 ਹੈ, ਉਤਲਾ 3230 ਹੈ। ਉਤਲੇ ਪਿਕਚਰ ਵਾਲਾ 35 HP ਹੈ, ਥਲੜੀ ਪਿਕਚਰ ਵਾਲਾ 55 HP ਹੈ। अस्सलाम वालेकुम रहमतुल्लाहि व बरकातहू जी। ये कन्फर्म हो गया जी कि ये ट्रैक्टर फोर्ड नहीं हैगा, ना फोर्ड इवें तैयार कर रही है। ये सारी इहदे उत्ते एडिटिंग की हुई है। ते ये फोर्ड ट्रैक्टर नहीं, ये उन्हों दा न्यू हॉलैंड ट्रैक्टर हैगा। ते ये कन्फर्म हो गई गल। बाकी रह गई फोर्ड दी तब्दीलियां ते फोर्ड दी तब्दीलियां ये जरूर करनगे। कोई पेंट कलर अच्छा कर देणगे, कोई बैरिंग शैरिंग बदल देणगे, जिवें हज साहब कह रहे ने। ते बाकी जिन्नी गल दस रहा विखा रहा है, नथिंग इवें नहीं हो सकता कि एडी वड्डी तब्दीली नहीं कर सकते। एडी वड्डी अगर तब्दीली कर देवन तां अगों अवाम ने लेना कोई नहीं। इन्हां मुड़ आखना महंगा है, इन्हां शहर नूं नहीं देखना। अस्सलाम वालेकुम जी। जी भाई बिल्कुल, मैं तो पहले ही कह दिता सीगा कि ये जान बुझ के एवें किया गया, एडिटिंग की हुई है। ते 4-5 बंदियां तो कन्फर्म किया बाहरों भी, तो हर बंदा यही आंदा कि भाई जी यह टैक्नोलॉजी बहुत अगे दी है। ते तुहाडे कोल तुसीं आखदे साडे कोल आ गई है एवें, ते ये महंगी भी बड़ी है। ते बाकी तुहाडे कोल YTO आ चुका है,
ਤੇ ਉਹ ਅੱਛੀ ਭਲੀ ਅੱਛੀ ਟੈਕਨੋਲੋਜੀ ਵੀ ਹੈ, ਅੱਛੀ ਚੀਜ਼ ਵੀ ਹੈ, ਤੁਸੀਂ ਉਹ ਕਿਉਂ ਨਹੀਂ ਲੈਂਦੇ? ਅੱਛਾ ਜੀ, ਇਹਦੇ 'ਚ ਇੱਕ ਹੋਰ ਤਬਦੀਲੀ ਹੈ, ਸਲੰਸਰ ਉਲਟੀ ਸਾਈਡ ਤੇ ਹੈ, ਨਹੀਂ ਤੇ ਆਪਣੇ ਜਿਹੜੇ ਇੰਡੀਆ ਦੇ ਜਿੰਨੇ ਵੀ 3630 ਹੋ ਗਿਆ, 3620 ਹੋ ਗਿਆ, ਜਾਂ ਜਿਹੜੇ ਵੀ ਹੈ ਮੁਕੰਮਲ ਟਰੈਕਟਰ, ਉਹਨਾਂ ਦਾ ਸਲੰਸਰ ਦੂਸਰੀ ਸਾਈਡ ਤੇ ਹੈ, ਮਤਲਬ ਕਿ ਲੈਫਟ ਸਾਈਡ ਤੇ, ਇਹਦਾ ਰਾਈਟ ਸਾਈਡ ਤੇ ਹੈ। ਇਹ ਥੋੜੀ ਤਬਦੀਲੀ ਦਿਸ ਰਹੀ ਹੈ। ਬੇਸ਼ੱਕ ਇੰਡੀਆ ਦਾ ਹੀ ਟਰੈਕਟਰ ਹੈ, ਲੇਕਿਨ ਸਲੰਸਰ ਇਹਦਾ ਉਲਟੀ ਸਾਈਡ ਤੇ ਹੈ।